मालती सी फूल का बस उत्थे मालती दे फुल वर्गी ਨੂੰ ਦਿੰਦੇ ਨੇ ਖੁਸ਼ਬੂ ਹੁੰਦਾ ਨਾ ਮਾਲਤੀ ਦੇ ਫੁੱਲ ਵਰਗਾ ਇਹਨਾਂ ਸ਼ਹਿਰਾਂ 'ਚ ਮਾਲਤੀ ਦੇ ਫੁੱਲ ਨਾਲ ਦਿੰਦੇ ਨੇ ਵੀ ਜਿਵੇਂ ਇਹਦੀ ਖੁਸ਼ਬੂ ਫੈਲੀ ਹੋਈ ਹੈ ਉਹਦੀ ਸਾਰੇ ਖੁਸ਼ਬੂ ਫੈਲੀ ਹੋਈ ਹੈ ਸਾਰਿਆਂ ਦੇ ਅੰਦਰ ਉਸੇ ਦੀ ਖੁਸ਼ਬੂ ਹੈ ਖੁਸ਼ਬੂ ਨਾਲ ਦਿੱਤਾ ਹੋਇਆ ਨਾ ਦੋਵੇਂ ਪਾਤਸ਼ਾਹ ਨੇ ਪ੍ਰਮਾਣ ਨਹੀਂ ਦਿੱਤਾ ਖੁਸ਼ਬੂ ਦਾ ਪ੍ਰਮਾਣ ਕਿਤੇ ਤਾਂ ਆਇਆ ਹੀ ਹੈ ਨਾ ਪੋਪ ਬੰਦ ਜਿਵੇਂ ਜੈਸੇ ਬਾਸ ਬਸਤ ਹੈ ਕਹਿੰਦੇ ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਹੁੰਦੀ ਹੈ ਬੁਕਰ ਮਾਹੇ ਜੈਸੇ ਸ਼ਾਹੀ ਤੈਸੇ ਹੀ ਯਾਰ ਬਸੇ ਨਿਰੰਤਰ ਘਾਟੀ ਖੋਜੋ ਭਾਈ ਉਹਨਾਂ ਨੇ ਵੀ ਐਵੇਂ ਕਿਹਾ ਜਿਵੇਂ ਫੁੱਲ ਦੇ ਵਿੱਚ ਆ ਫੁੱਲ ਹੈ ਇਹਦੇ ਵਿੱਚ ਹੈ ਐਵੇਂ ਸਾਰਿਆਂ ਦੇ ਵਿੱਚ ਦੀਦਾ ਦੀ ਭਾਈ ਹੈ ਫਟਕ ਸੀ ਕੈਲਾਸ਼ ਕਮਾਊਗੜ੍ਹ ਕਾਂਸ਼ੀਪੁਰ ਫਟਕ ਹੁੰਦਾ ਹੈ ਇੱਕ ਸ਼ੀਸ਼ਾ ਹੁੰਦਾ ਜਿਹੜਾ ਅੱਖ ਦੇ ਵਿੱਚ ਆਪਾਂ ਐਨਕ ਤੇ ਲਾਉਂਦੇ ਹਾਂ ਪੱਥਰ ਦਾ ਹੁੰਦਾ ਪੱਥਰ ਦਾ ਇੱਕ ਪੱਥਰ ਹੁੰਦਾ ਉਹ ਪਾਰਦਰਸ਼ੀ ਹੁੰਦਾ ਥੋੜ੍ਹਾ ਜਿਹਾ ਹਲਕਾ ਕਾਲੇ ਰੰਗ ਤੇ ਹੁੰਦਾ ਉਹ ਐਨਕਾਂ ਦੇ ਵਿੱਚ ਸ਼ੀਸ਼ੇ ਲਾਉਂਦੇ ਨੇ ਉਹ ਠੰਡਾ ਰਹਿੰਦਾ ਉਹ ਪਿੱਛੇ ਪੱਥਰ ਆਉਂਦੇ ਸੀ ਨਾ ਸ਼ੀਸ਼ੇ ਹੁਣ ਵੀ ਆਉਂਦੇ ਨੇ ਥੋੜ੍ਹੇ ਮਹਿੰਗੀਆਂ ਨੇ ਐਨਕਾਂ ਉਹ ਇੱਕ ਕਿਸਮ ਦਾ ਜਿਵੇਂ ਹੀਰਾ ਹੁੰਦਾ ਨਾ ਘਟੀਆ ਹੀਰੇ ਦੇ ਥੋਂ ਮਤਲਬ ਮੰਨਿਆ ਜਾਂਦਾ ਉਹ ਹੈ ਕਮਾਊ ਦੇ ਇਲਾਕੇ 'ਚ ਮਿਲਦਾ ਉਹ ਜ਼ਿਆਦਾ ਕਮਾਊਗੜ੍ਹ ਕਾਂਸ਼ੀਪੁਰ ਕਮਾਊਗੜ੍ਹ ਕਾਂਸ਼ੀਪੁਰ ਦੇ ਇਲਾਕੇ 'ਚੋਂ ਪੱਥਰ ਮਿਲਦਾ ਜ਼ਿਆਦਾ ਉਹ ਉਹਦੇ ਨਾਲ ਮਿਲਾਉਂਦੇ ਨੇ ਜਿਵੇਂ ਇਹਦੇ ਚਮਕ ਹੈ ਫਟਕ ਸੀ ਕੈਲਾਸ਼ ਕਮਾਊਗੜ੍ਹ ਕਾਂਸ਼ੀਪੁਰ ਹਾਂ ਉਹ ਫਟਕ ਉਹਦਾ ਪੱਥਰ ਦਾ ਨੂੰ ਹੈ ਉਹ ਪੱਥਰ ਦਾ ਨੂੰ ਫਟਕ ਹੈ ਉਹਦੇ ਬੀਜਦੀ ਪਾਰਦਰਸ਼ੀ ਹੁੰਦਾ ਅੱਖ ਦੀਦਾ ਬੀਜਦੀ ਕਮਾਊ ਕਾਂਸ਼ੀਪੁਰ ਦਾ ਇਲਾਕਾ ਸ਼ੀਸ਼ਾ ਸੀ ਸੁਰੰਗਾਬਾਦ ਕਾਂਸ਼ੀਪੁਰ ਆਪਣੇ ਹੈ ਨਾ ਸ਼ੀਸ਼ਾ ਸੀ ਸੁਰੰਗਾਬਾਦ ਨੀਕੇ ਸੋਹੀ ਤਾਂ ਸੁਰੰਗਾਬਾਦ ਤੇਰੀ ਸ਼ੀਸ਼ੇ ਨਾਲ ਬੁਲਾਉਂਦੇ ਨੇ ਸ਼ੀਸ਼ੇ ਦੇ ਵਿੱਚ ਜਿਵੇਂ ਆਪਾਂ ਨੂੰ ਫੋਟੋ ਦਿੰਦੀ ਹੈ ਸ਼ੀਸ਼ੇ ਚਮਕਦਾ ਵੀ ਉਹ 'ਚ ਫੋਟੋ ਵੀ ਹੁੰਦੀ ਹੈ ਭੋਪ ਬੁਕਰਮਾਏ ਜੈਸੇ ਛਾਈ ਤੈਸੇ ਹੀ ਹਰ ਪਾਸੇ ਨਿਰੰਤਰ ਘਾਟੀ ਇਹ ਕਿਤੇ ਕਿਤੇ ਸੋਭਾ ਦਿੱਤੀ ਹੈ ਸਾਰੀ ਇਕੱਠੀ ਗੁਰਬਾਣੀ 'ਚ ਕਰਤੀ ਗੁਰਬਾਣੀ 'ਚ ਇੱਕ ਮਾਲਾ 'ਚ ਭਰੋਤੇ ਇੱਕ ਇੱਕ ਲਫ਼ਜ਼ ਇੱਥੋਂ ਲਿਆ ਉੱਥੋਂ ਲਿਆ ਇਕੱਠਾ ਕਰਕੇ ਇੱਕ ਗੁਰਬਾਣੀ 'ਚ ਇਕੱਠਾ ਹੀ ਰੱਖਤਾ ਸ਼ੀਸ਼ਾ ਸੀ ਸੁਰੰਗਾਬਾਦ ਨੀਕੇ ਸੋਹੀਅਤ ਨੀਕੇ ਸੋਹੀਅਤ ਹੈ ਬੜੀ ਸੋਭਾ ਸੋਹਣੀ ਸੁੰਦਰ ਸੋਭਾ ਉਹਨਾਂ ਨੇ ਘੜ ਕੇ ਬਣਾਈ ਹੈ ਹਿਮਾ ਸੀ ਹਿਮਾਲਾ ਹਰ ਹਾਰ ਸੀ ਹਲਬਾ ਨੇਰ ਹਿਮਾਲਾ ਦੇ ਵਿੱਚ ਬਰਫੇ ਬਰਫ ਹੁੰਦੀ ਹੈ ਉਹ ਕਹਿੰਦੇ ਨੇ ਵੀ ਐਸਾ ਚਾਹੀਦਾ ਆਦਮੀ ਦਾ ਮਨ ਜਿਵੇਂ ਠੰਡਾ ਜੰਮਿਆ ਹੋਇਆ ਜਿਵੇਂ ਬਰਫ ਜੰਮੀ ਹੋਈ ਹੈ ਹਿੱਲੇ ਹੀ ਨਾ ਸ਼ਾਂਤੀ ਰਹੇ ਅੰਦਰ ਪਾਣੀ ਹੈ ਹਿਮਾਲਾ ਤਾਂ ਖੜਾ ਹਿਲਦਾ ਹੀ ਨਹੀਂ ਥੱਲੇ ਨੂੰ ਰੁੜ ਜਾਂਦਾ ਜਾਂ ਪਾਣੀ ਬਣਿਆ ਰੁੜ ਜੂਗਾ ਜਿੰਨਾ ਚਿਰ ਬਰਫ ਦੇ ਲਓ ਖੜੀ ਹੈ ਜੰਮੀ ਐਂ ਪਾਣੀ ਮਨ ਨੂੰ ਬਰਫ ਮੋਹ ਜਮਾ ਦੀਏ ਨਹੀਂ ਤਾਂ ਪਾਣੀ ਉਹ ਥੱਲੇ ਨੂੰ ਜਾਂਦਾ ਭੱਜਦਾ ਇਹ ਉਹਨਾਂ ਨੇ ਇਹੋ ਜਿਹੀ ਕਰ ਲਈ ਸੋਭਾ ਹਿਮਾ ਸੀ ਹਿਮਾਲਾ ਹਰ ਹਾਰ ਸੀ ਹਲਬਾ ਨੇਰ ਹਰ ਨਾਲ ਚਮਕਦਾ ਰਾਤ ਨੂੰ ਬਰਫ ਚਮਕਦੀ ਹੈ ਚਿੱਟੀ ਵੀ ਹੁੰਦੀ ਹੈ ਪਾਣੀ ਪਾਣੀ ਦੀ ਧਾਰ ਕਾਲੀ ਹੋ ਜਾਂਦੀ ਹੈ ਬੂਟਾ ਕਾਲੀ ਧਾਰ ਬਰਫ ਦੇ ਕੋਈ ਚਿੱਟੀ ਹੁੰਦੀ ਹੈ ਪਾਣੀ ਦਾ ਰੰਗ ਹੋਰ ਹੋ ਜਾਂਦਾ ਪਾਣੀ ਹੋਏ ਤੇ ਹਰ ਹਾਰ ਸੀ ਹਲਬਾ ਨੇਰ ਹਰ ਹਾਰ ਸੀ ਹਲਬਾ ਨੇਰ ਹਲਬਾ ਨੇਰ ਦੇ ਵਿੱਚ ਉੱਥੇ ਉੱਪਰ ਸ਼ਿਵ ਜੀ ਦੇ ਗਲ 'ਚ ਜਿਹੜਾ ਹਾਰ ਹੈ ਨਾ ਸੱਪ ਦਾ ਚਿੱਟੇ ਦਾ ਉਹਦੇ ਨਾਲ ਦਿੰਦੇ ਨੇ ਜਾਂ ਉਹਦੀ ਜਿਹੜੀ ਕੰਜ ਚਮਕਦੀ ਹੈ ਇਹੋ ਜਿਹੀ ਚਮਕ ਚਮਕੇ ਦੇਣੀ ਹੈ ਨਾ ਉਹਨਾਂ ਨੇ ਉਹ ਕਹਿੰਦੇ ਸ਼ਿਵ ਜੀ ਦੇ ਗਲ ਦਾ ਜਿਹੜਾ ਸੱਪ ਹੈ ਨਾ ਇਹ ਮਨ ਹੈ ਇਹੋ ਜਿਹਾ ਮਨ ਕੁਛ ਨਹੀਂ ਕਹਿੰਦਾ ਨਾ ਉਹਨੂੰ ਜਦੋਂ ਇਹ